ਸਿੰਘ ਜੀ ਸਤਿ ਸ਼੍ਰੀ ਅਕਾਲ ਜੀ ਕਿਵੇਂ ਜੀ ਸਰ ਹੋਰ ਜੀ ਕਿਵੇਂ ਹੋ ਬਸ ਬਹੁਤ ਵਧੀਆ ਜੀ ਤੁਸੀਂ ਸੁਣਾਓ ਵਧੀਆ ਜੀ ਵਧੀਆ ਠੀਕ ਠਾਕ ਲਓ ਜੀ ਇਸ ਟਾਈਮ ਆਪਾਂ ਹੈਗੇ ਹਾਂ ਕਰਨਾਟਕ ਚ ਕਰਨਾਟਕਾ ਬੀਦਰ ਕਰਨਾਟਕਾ ਬੀਦਰ ਬੀਦਰ ਡਿਸਟ੍ਰਿਕਟ ਬੀਦਰ ਡਿਸਟ੍ਰਿਕਟ ਕਰਨਾਟਕਾ ਅਤੇ ਆਪਾਂ ਚੱਲੇ ਹਾਂ ਇੱਕ ਜ਼ਰੂਰੀ ਕੰਮ ਅਤੇ ਉਹ ਕਰਕੇ ਉਸ ਤੋਂ ਬਾਅਦ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਜੋ ਇੱਥੇ ਗੁਰੂ ਨਾਨਕ ਪਾਤਸ਼ਾਹ ਸਾਹਿਬ ਜੀ ਆਏ ਸੀ ਅਤੇ ਅਸੀਂ ਵੀ ਫਸਟ ਟਾਈਮ ਹੀ ਆਏ ਹਾਂ ਇੱਥੇ ਅਤੇ ਉਹ ਦਰਸ਼ਨ ਕਰਾਉਣੇ ਤੁਹਾਨੂੰ ਇਸ ਤੋਂ ਬਾਅਦ ਜਿੰਦਾ ਹਜੇ ਬਾਈ इधर जी गुरुद्वारा साहब आप वापस आके इधर चले हूँ असं एक कम तो वो करके आके फिर आप इधर चलते हैं गुरुद्वारा साहब तुहानू दर्शन कराने बाद च इसका वो वाइपर शीशा साफ हो जाएगा चलता है पानी नहीं है नहीं पानी रहने तो जरीटा जरीटा पै जानी हिंदी भी अपनी तो वह जरीटा पै जानी पंजाबी हिंदी मिक्स लो जी असं एक वेन्यू ते आ गए वेन्यू ते आ गए तो बस हूँ इतने थोड़ा जहा कम उस तो बाद चलते हैं गुरुद्वारा साहब के दर्शन करना ब्लैक एंड वाइट कलर डेकोरेशन ब्लैक एंड वाइट कलर ब्लैक एंड वाइट ब्लैक एंड वाइट ही होंगे जी अपने जिते असी एक बहुत जरूरी काम आए थे उस सेटअप पिछे हो रहा तो वो आप नहीं दिखा सकते सारा कुछ इन्ना बट सेटअप बहुत ज़्यादा कैंट आ स्टोरिया तो दिखाने थोड़े टाइम तक और राजवीर भाई के चैनल पर दिख जानी तो सेटअप हो रहा तो आप है इस टाइम बिदर कर्नाटक हैदराबाद तो आए करनाटका करनाटका दे विच इत्थे अपना शो आ राजवीर भाजी का उस तो बिना मैं तुहानू इधर व्यू दिखाउणा नज़ारा बहुत सुणा वाह ते ओ जिथे सूरज तुहानू दिख रहा ओ सूरज दे बिल्कुल नीचे मैं एक मिनट जूम कर दा ओ तुसी एक बिल्डिंग देख रहे हो गुरुद्वारा साहब दी होर क्लोज करके देखा ओ वाली ये सारी बिल्डिंग ये है जी गुरुद्वारा साहिब नानक झीरा बहुत बंद ने नाम सुनया होना नानक झीरा गुरुद्वारा साहब तो सानू भी पता नहीं सीगा भी असी इत्थे आना मैं बहुत टाइम तो मतलब ए सीगा भी नानक झीरे पता नहीं कदों जावांगे है ना पर आप पता नहीं सी भी इत्थे आना एंड साड़ी स्टे भी गुरुद्वारा साहब के जमा नेड़े आ उत्थे ते थोड़े टाइम तक आप चलते हैं गुरुद्वारा साहब के दर्शन करते हैं हिदला एरिया बहुत सोहना पहली बार आए इधर बहुत कैंट मौसम भी सोहना इतों के बंदे नूं पुछो कहिंदे वैसे इतने गर्मी होंदी आ कहिंदे डेली धुप होंदी आ बहुत ज़्यादा टैंपरेचर भी काफ़ी आ पर कल दे इतने बदल नहीं आपां इहदे मौसम ठंडा हो गया इतने चलो हुण चलदे आ सैटअप ते देखदे आ किद्दां की आ सारा कुछ ते फटाफट नबेड़ के उस तों बाद आपां चलदे आ गुरद्वारा साहिब एक होर गल मैं दसनी भुल गया इतने ना जी मिट्टी आ मिट्टी लाल आ इतने सारी हुई धरती सारी तुम देखोगे इधर शायद तुम दिखती है कहना जी सारी मिट्टी लाल लाल
ਇਹ ਹੋ ਗਏ ਉਹ ਪਹਾੜ ਆ ਜਿਹੜੇ ਉਹ ਵੀ ਸਾਰੇ ਲਾਲ ਰੰਗ ਦੇ ਨੇ ਤੇ ਇੱਥੇ ਸ਼ਹਿਰ 'ਚ ਵੀ ਅਸੀਂ ਉਹ ਦੇਖਿਆ ਅੱਜ ਬਾਈਕਾਂ ਤੇ ਗੱਡੀਆਂ ਤੇ ਜਿੰਨੀ ਵੀ ਹਵਾ ਨਾਲ ਮਿੱਟੀ ਉੱਡ ਕੇ ਸਾਰੇ ਲਾਲ ਲਾਲ ਹੋਏ ਪਏ ਆ ਗੇਰੂਆ ਕਲਰ ਇੱਦਾਂ ਨਾ ਲਾਲ ਲਾਲ ਜਿਹਾ ਮਾਹੌਲ ਆ ਐਂ ਲੱਗੀ ਜਾਂਦਾ ਜਿਵੇਂ ਮੀਂਹ ਪੈ ਕੇ ਹਟਿਆ ਹੁੰਦਾ ਗਿੱਲਾ ਗਿੱਲਾ ਜਿਹਾ ਆਹ ਦੇਖੋ ਸਾਰੀ ਲਾਲ ਲਾਲ ਮਿੱਟੀ ਆ ਉਹ ਪਹਾੜ ਵੀ ਸਾਹਮਣੇ ਉਹ ਦੇਖੋ ਉਹਦੇ ਨਾਲ ਕਟਿੰਗ ਕੀਤੀ ਆ ਪਰ ਉਹਦਾ ਵੀ ਲਾਲ ਉਪਜਾਊ ਮਿੱਟੀ ਆ ਤੇ ਪੂਰੀ ਹੁਣ ਮੇਰੇ ਸ਼ੂ ਵੀ ਨਾ ਸਾਈਡਾਂ ਤੋਂ ਥੱਲੇ ਆਦੇ ਲਾਲ ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕ ਕੇ ਅੰਦਰ ਵੀਡੀਓ ਬਣਾਉਣ ਨਹੀਂ ਦਿੰਦੇ ਅਤੇ ਬਾਹਰ ਵੀ ਇੱਥੇ ਆ ਬੋਰਡ ਲੱਗਿਆ ਲਿਖ ਕੇ ਲਾਇਆ ਹੋਇਆ ਵੀ ਬਣਾਉਣੀ ਮਨਾ ਪਰ ਫਿਰ ਵੀ ਮੈਂ ਆ ਬਾਬਾ ਜੀ ਬੈਠੇ ਨੇ ਇਹਨਾਂ ਤੋਂ ਪੁੱਛ ਕੇ ਸ਼ੋਟ ਲੈਣ ਲੱਗਿਆ ਅਤੇ ਫਸਟ ਟਾਈਮ ਆਏ ਹਾਂ ਨਾਨਕ ਝੀਲ ਆ ਗੁਰਦੁਆਰਾ ਸਾਹਿਬ ਇੱਧਰ ਉਹ ਅੰਮ੍ਰਿਤ ਕੁੰਡ ਆ ਅਤੇ ਇੱਧਰ ਆਪਾਂ ਹੁਣ ਮੈਂ ਜਾਣਾ ਥੱਲੇ ਇੱਧਰ ਦੇ ਦਰਸ਼ਨ ਵੀ ਕਰਾਉਣੇ ਪਰ ਇੱਥੇ ਵੀ ਅੰਦਰ ਜਾਣ ਨਹੀਂ ਦਿੰਦੇ ਕੈਮਰਾ ਅਲਾਊਡ ਨਹੀਂ ਹੈਗਾ ਪਰ ਫਿਰ ਵੀ ਮੈਂ ਉੱਥੇ ਥੱਲੇ ਜਾ ਕੇ ਇੱਕ ਸ਼ੋਟ ਲੈਣਾ ਉਦੋਂ ਨੂੰ ਦਿਖਾਉਂਦੇ ਹਾਂ ਦਰਸ਼ਨ ਕਰਾਉਂਦੇ ਹਾਂ ਜੀ ਲਓ ਜੀ ਇਹ ਉਹ ਕੁੰਡ ਆ ਜੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਸਾਹਿਬ ਆਏ ਸੀਗੇ ਅਤੇ ਬਾਬਾ ਜੀ ਦੱਸ ਰਹੇ ਨੇ ਵੀ ਇੱਥੇ ਦਾ ਜਿਹੜਾ ਪਾਣੀ ਮਤਲਬ ਉਹ ਬਹੁਤ ਖਾਰਾ ਪਾਣੀ ਸੀ ਅਤੇ ਲੋਕ ਇੱਥੇ ਜਿਹੜੇ ਪੀਂਦੇ ਸੀ ਤਾਂ ਮਤਲਬ ਪੀ ਨਹੀਂ ਸਕਦੇ ਸੀਗੇ ਜਿਹੜੇ ਇੱਥੋਂ ਦੇ ਲੋਕ ਸੀਗੇ ਖਾਰਾ ਪਾਣੀ ਤਾਂ ਇੱਥੇ ਗੁਰੂ ਨਾਨਕ ਪਾਤਸ਼ਾਹ ਸਾਹਿਬ ਆਏ ਅਤੇ ਇੱਥੋਂ ਦੇ ਲੋਕਾਂ ਨੇ ਉਹਨਾਂ ਨੂੰ ਦੱਸਿਆ ਤਾਂ ਮਹਾਰਾਜ ਨੇ ਜਿਵੇਂ ਦੱਸ ਰਿਹਾ ਵੀ ਮਹਾਰਾਜ ਨੇ ਇੱਥੇ ਕਿਸੇ ਬਾਬਾ ਜੀ ਪੱਥਰ 'ਤੇ ਪੈਰ ਲਾਇਆ ਸੀ ਜਾਂ ਪੱਥਰ ਚੁੱਕਿਆ ਸੀ ਪੈਰ ਨਾਲ ਇਹ ਉਹ ਜਗ੍ਹਾ ਜੀ ਪੱਥਰ ਚੁੱਕਿਆ ਸੀ ਤਾਂ ਉੱਥੋਂ ਮਿੱਠਾ ਪਾਣੀ ਆਉਣ ਲੱਗ ਗਿਆ ਸੀ ਹੁਣ ਉਹ ਅੰਦਰੋਂ ਨਾ ਜਿੱਥੋਂ ਉਹ ਪਾਣੀ ਆ ਰਿਹਾ ਉੱਧਰੋਂ ਮਤਲਬ ਇਹ ਪਿੱਛੋਂ ਆ ਰਿਹਾ ਮਤਲਬ ਪਤਾ ਨਹੀਂ ਕਿੱਥੋਂ ਆ ਰਿਹਾ ਪਾਣੀ ਯਾਨੀ ਕਿ ਉਹ ਮਿੱਠਾ ਹੀ ਆ ਉਹ ਮਿਠਾਸ ਆ ਪਾਣੀ 'ਚ ਪਹਿਲਾਂ ਇੱਥੇ ਖਾਰਾ ਸੀ ਪਾਣੀ ਅਤੇ ਉਹ ਪਾਣੀ ਇੱਧਰ ਦੀ ਆ ਕੇ ਸਾਰਾ ਹੁਣ ਇੱਧਰ ਹਜੇ ਵੀ ਚੱਲ ਰਿਹਾ ਪਾਣੀ ਅਤੇ ਉੱਧਰ ਅੱਗਰ ਜਾ ਕੇ ਪਾਈਪ ਲੱਗਿਆ ਹੋਇਆ ਉਹ ਸਰੋਵਰ ਚਲਾ ਜਾਂਦਾ ਜੀ ਬਹੁਤ ਵਧੀਆ ਜੀ ਧੰਨਵਾਦ ਬਾਬਾ ਜੀ ਬਹੁਤ ਬਹੁਤ ਜੀ ਧੰਨਵਾਦ ਜੀ ਸਾਡੇ ਜੀ ਅੰਮ੍ਰਿਤ ਕੁੰਡ ਹੈ ਜੀ ਉਹ ਆਪਾਂ ਉਹ ਥੱਲੇ ਜਾ ਕੇ ਆਏ ਹਾਂ ਉੱਥੇ ਮੱਥਾ ਟੇਕਿਆਂ ਦਾ ਸਾਰੇ ਜਿਵੇਂ ਜਿਵੇਂ ਜਲ ਦਾ ਪ੍ਰੋਸੈਸ ਜਿਵੇਂ ਹੁੰਦਾ ਉਹ ਹੋਇਆ ਸਾਰਾ ਉਹ ਦੱਸਿਆ ਬਾਬਾ ਜੀ ਨੇ ਅਤੇ ਇੱਥੇ ਮਾਤਾ ਜੀ ਬੈਠੇ ਨੇ ਇੱਥੇ ਛਕਾਉਂਦੇ ਆ ਜਲ ਉੱਥੇ ਥੱਲੇ ਨਹੀਂ ਛਕਾਉਂਦੇ ਕਿਉਂਕਿ ਉੱਥੇ ਜੂਠਾ ਹੁੰਦਾ ਸਾਰਾ ਬਹੁਤ ਸਵਾਦ ਆ ਮਤਲਬ ਉਹ ਮਿਠਾਸ ਜਿਹੜੀ ਪਾਣੀ 'ਚ ਉਹ ਅੱਜ ਵੀ ਉੱਦਾਂ ਹੀ ਆ ਰਹੀ ਆ ਅਤੇ ਜਲ ਥੱਲੇ ਦੀ ਜਾ ਕੇ ਇੱਧਰ ਉਹ ਅੱਗੇ ਉੱਚ ਜਾਂਦਾ ਸਰੋਵਰ 'ਚ ਇਹ ਗੁਰਦੁਆਰਾ ਸਾਹਿਬ ਦੀ ਮੇਨ ਐਂਟਰੀ ਆ ਜੀ ਹੁਣ ਮੈਂ ਦੁਬਾਰਾ ਰਿਕਾਰਡ ਕਰਨ ਲੱਗਿਆ ਕਿ ਮੈਂ ਉੱਥੇ ਜਲ ਛੱਕ ਕੇ ਫਿਰ ਮੈਂ ਹੁਣ ਬੋਤਲਾਂ ਲੈ ਕੇ ਚੱਲਿਆ ਬਾਬਾ ਜੀ ਕਹਿੰਦੇ ਬੋਤਲਾਂ ਲੈ ਆਓ ਜਲ ਲੈ ਜਾਓ ਚਲੋ ਫਿਰ ਤਾਂ ਜ਼ਿਆਦਾ ਵਧੀਆ
ਆਪਾਂ ਚੱਲਦੇ ਹਾਂ, ਜਲ ਪਵਾਉਂਦੇ ਹਾਂ ਇਹਨਾਂ 'ਚ। ਲਓ ਜੀ ਬਾਈ ਅਮਰਜੀਤ ਬਾਈ ਹੁਣੀ ਵੀ ਆ ਗਏ ਨੇ ਮੱਥਾ ਟੇਕਣ, ਅਤੇ ਬਹੁਤ ਵਧੀਆ ਕੀਤਾ ਤੁਸੀਂ ਆ ਗਏ ਮੱਥਾ ਟੇਕ। ਹਾਂ ਇੰਨੀ ਦੂਰ ਆਏ ਹਾਂ, ਫਸਟ ਟਾਈਮ ਆਏ ਹਾਂ, ਮੁੜ ਕੇ ਪਤਾ ਨਹੀਂ ਚੱਕਰ ਲੱਗੇ ਨਾ ਲੱਗੇ, ਕਦੋਂ ਲੱਗੇ ਕੁਛ ਨਹੀਂ ਪਤਾ। ਜਿਵੇਂ ਮਰਜ਼ੀ ਆ ਬਹਾਨਾ ਬਣਿਆ, ਜਿਵੇਂ ਮਰਜ਼ੀ ਆ ਮੱਥਾ ਟੇਕਿਆ ਗਿਆ ਆਪਾਂ। ਹਾਂ ਉੱਧਰ ਜਾਇਆ ਜਲ ਛਕਿਆ ਨਾਲੇ। ਇੱਧਰ ਹੈਗਾ ਜੀ ਸਰੋਵਰ, ਮੈਂ ਤੁਹਾਨੂੰ ਅਸੀਂ ਜਲਦੀਆਂ ਦੋ ਬੋਤਲਾਂ ਭਰਾ ਲਈਆਂ, ਮੈਂ ਤੁਹਾਨੂੰ ਸਰੋਵਰ ਦੇ ਦਰਸ਼ਨ ਵੀ ਕਰਾਉਣਾ। ਇਹ ਸਰੋਵਰ ਆ ਜੀ, ਫਿਲਹਾਲ ਇਸ ਟਾਈਮ ਐਂਟਰੀ ਬੰਦ ਆ, ਅਤੇ ਉਹ ਜਿਹੜਾ ਪਾਣੀ ਉੱਥੋਂ ਆਉਂਦਾ ਨਾ, ਕੁੰਡ ਤੋਂ ਪਾਣੀ ਜਿਹੜਾ ਜਲ ਆਉਂਦਾ, ਉਹ ਵੀ ਇੱਥੇ ਸਰੋਵਰ 'ਚ ਇਕੱਠਾ ਹੁੰਦਾ। ਉਹ ਹੁਣ ਪਾ ਕੇ ਜੋੜਾ ਕਰ ਤੇ ਆ ਬਈ ਨੇ ਜੀ ਜੋੜੇ ਆਪਣੇ, ਅਤੇ ਅਮਰਜੀਤ ਬਾਈ ਨੇ ਵੀ ਲਿਆ ਕੇ ਇੱਥੇ ਰੱਖ ਦਿੱਤੇ ਹੋਏ। ਚਲੋ ਜੀ ਹੁਣ ਜੋੜੇ ਪਾਈਏ ਅਤੇ ਚਲੀਏ ਜੀ ਪ੍ਰੋਗਰਾਮ 'ਤੇ।